एक होर भी गल है कि इलायची जितना पीसोगे उतनी खुशबू आएगी। एक चंगा मिलता, एक बुरा मिलता, एक कमीना मिलता, एक खुश रहने वाला मिलता। जंगल च असी सारे सा, मैं राजपाल यादव, विजय राज, नवाज सदीकी, तो इकट्ठे असी एक पूरा महीना जंगल च ही रहे हैं। कैंप पंजाबी टेस्ट नाल जुड़े हो तो मैं जस्सी बड़ैज दोस्तों हाजिर हाँ एक बहुत ही कमाल की फिल्म के नाल, बहुत ही स्वादिष्ट, बहुत ही करारी फिल्म कुलचे छोले। सो साडे नाल कुलचे छोले के एक खास अदाकार मौजूद ने, गुरिंदर मकना जी। सर बहुत बहुत स्वागत है तुहाडा। शुक्रिया जी, शुक्रिया जस्सी जी, शुक्रिया पंजाबी टेस्ट वाले दर्शकों, और बहुत बहुत प्यारे अमनदीप जी साडे कैमरे ते जी। जनाब सर गल जिदा ना कि फिल्म का नाम है कुलचे छोले, सब तो पहला मैं थोड़े किरदार बारे पूछूंगा, तुसी कुलचे छोलियां दे विच करारा खट मिठा जा किहोजा जा किरदार निभाउण वाले? मेरा किरदार जी ये फिल्म क्योंकि कुलचे छोले आ अमृतसर दे माझे दे, ते माझे दा पानी माझा मिठा, ते मैनू इन्होंने ता ही इस करके लिया है क्योंकि मैं उस शहर नू बिलोंग करदा वां, ते कुलचे छोले उत्थों मैं खाधे भी है, मैनू रस भी पता, ते किवें रस इहदे च पैणा वा ओह भी उन्होंने दस्सिया। तो मैनू इस इहदे विच मैं एक MLA दा किरदार निभा रहा, ये MLA जिहड़ा एक कुलचे छोले, अचानक उहदी गड्डी खराब हो जाती है, गड्डी खराब होंदी उहदे नाल ही कुलचे छोले दी रेहड़ी लगी हुंदी है। अच्छा। ते लंच टाइम हुंदा, दुपहर दी भुख खिड़ी हुंदी, उहदी पहिलां थक्किया हुंदा, ते उह अपने गनमैन नूं कहिंदा वी जा कुलचे छोले खा। उह जदों खांदा ते उह हैरान परेशान वी इन्ने स्वादिष्ट कुलचे आ रेहड़ी ते, उह कहिंदा बुलाव नूं की दे आ, उह बुलाउंदा मुंडा आउंदा, ते मुंडा हीरो हुंदा जिहड़ा साडी फिल्म दा दिलराज गरेवाल आ, उहनूं पुछदा वी तूं क्यों ला रहा, उह कहिंदा जिवें पढ़ा लिखा कोई काम नहीं है, इस तरह मैं इस करके इतने। वो फिर उन्होंने पूछता भी कितनी लियाकत है, तो वो कहता भी आज तो बाद जा तेरा जो कोई नहीं तो मैं शहर च तेरा। अच्छा। तो वो फिर उन्होंने संभालता अगे फिल्म मैं बाकी दसनी नहीं क्योंकि बिल्कुल पहला इदा दा मिल देखा जो बंद कहता भी चलो ठीक है तुम आओ थोड़ा संभाल लिया नहीं, अच्कल तो मंत्री साढ़े कहते भी नहीं काका तू थोड़ा परे होकर गल कर। हाँ मैंने इस करके लिया ना कि मेरा चेहरा कुछ होर कहता, मेरी सूरत कुछ होर कहती, तो सीरत इस कुछ होर रही है, हाले भी राज है, इस करके मैं दसिया नहीं मैं क्यों लिया गया वा। सो ये तो फिल्म वेखोगे तो फिर तो पता लगेगा, पर बहुत वधिया किरदार है मेरा कुलचे छोले दे विच MLA दा, तो इन्ना क मैं दसता वा। और फिल्म वाकई वेखण वाली, वाकई बड़ी करारी, तो ये हर तरह का मसाला पाया होया वा जिहड़ा फिल्म च होना चाहिए, और सच्ची नीयत नाल पाया होया है। बहुत वधिया लिखी है, बहुत वधिया टाटा बैनीपाल ने लिखी है, और डायलॉग ये और सिमरनजीत हुंदल ने इन डायरैक्ट किया क्योंकि खुद भी माझे तो ने, तो इस करके उन्होंने सबजैक्ट है, तो जरूर वेखियो जी। अच्छा जिदा सर तुम बहुत सारिया फिल्म करते हो ना, तो कुलचे छोले किमें वक् देखते हैं होर फिल्मों के नाल? ये थोड़ी जी ट्रेंड चेंजिंग हो सकती है क्योंकि अज तक समाज ने जिन्या भी हम पिछले दौरान समय के दौरान फिल्म आई हैं वो सारिया कॉमेडी तो पिंडा की बैकग्राउंड पर सी, पर ये थोड़ी जी हुण एक शहरी कल्चर वल लैके जा रही है फिल्म, जिहड़ा मध वर्ग है शहर का तुहानू वेखण नूं मिलेगा इस फिल्म दे विच कि किन्नी मेहनत कशां दी फिल्म है। तुहानू जदों तुसीं सिनेमे दे विच वड़ोगे तो तुहानू लगेगा कि असीं अमृतसर घूम गए हाँ, तो ये साडी कहानी है, साडे आले दुआले घूम रही है, तो वह कुलचे छोले, वह रेहड़ियाँ, वह बाजार, वह लोग किरदार, जिस तरह एक मकैनिक है, एक रेहड़ी वाला है, एक आम जिहड़े जिंदगी दे किरदार है, वह तुहाडे अपने अपने की तो मेरा चाचा है, मेरा ताया है, तो मैं इतना ये अपने आप नाल जोड़ देगी, तो इस करके फिल्म वेखनी जरूरी है। ਅੱਛਾ ਤੁਹਾਡੀ ਮੈਂ ਕੁਲਚੇ ਛੋਲੇ ਨੂੰ ਗੱਲ ਕਰਾਂ ਕਿ ਤੁਹਾਡੀ ਕੋਈ ਯਾਦ ਹੈ ਕੋਈ ਕੁਲਚੇ ਛੋਲੇ ਨੂੰ ਲੈ ਕੇ ਕੋਈ ਯਾਦ ਜੁੜੀ ਹੋਵੇ, ਕੋਈ ਇੱਦਾਂ ਦਾ ਕੋਈ ਹੋਇਆ ਜ਼ਿੰਦਗੀ 'ਚ ਕੋਈ ਹੁੰਦਾ? ਨਹੀਂ ਸਾਰੀਆਂ ਹੀ ਯਾਦਾਂ ਜਿਹੜੀਆਂ ਕੁਲਚੇ ਛੋਲਿਆਂ ਨਾਲ ਜੁੜੀਆਂ, ਪਰ ਅਕਸਰ ਜਦੋਂ ਮੈਂ ਕਿਤੇ ਹੁਣ ਤਾਂ ਮੈਂ ਚੰਡੀਗੜ੍ਹ ਆ ਗਿਆ ਵਾਂ, ਅਤੇ ਜਦੋਂ ਵੀ ਕੋਈ ਗੈਸਟ ਆਉਂਦਾ ਵਾ ਜਾਂ ਸਾਡੇ ਅੰਮ੍ਰਿਤਸਰ 'ਚ ਆਉਂਦਾ ਵਾ, ਕੋਈ ਯਾਰ ਦੋਸਤ ਆਉਂਦਾ ਵਾ, ਕੋਈ ਬੰਬੇ ਤੋਂ ਆਉਂਦੇ ਨੇ ਫਰੈਂਡਸ, ਕੋਈ ਆਡੀਸ਼ਨ ਵਾਲੇ ਕਾਸਟਿੰਗ ਵਾਲੇ, ਕੋਈ ਡਾਇਰੈਕਟਰ ਆਉਂਦੇ ਆ, ਈਵਨ ਹਾਂ ਯਾਦ ਦੇ ਨਾਲ ਗੱਲ ਇਹ ਆ ਕਿ ਅਨਿਲ ਸ਼ਰਮਾ ਜੀ ਜਦੋਂ ਗਦਰ ਦੀ ਸ਼ੂਟਿੰਗ ਲਈ ਆਏ ਸੀ, ਤਾਂ ਗਦਰ ਦੀ ਸਾਰੀ ਜਿਹੜੀ ਸੀ ਪ੍ਰੋਡਕਸ਼ਨ ਉਹ ਮੈਂ ਕਰਵਾਈ ਸੀ, ਭੋਲ ਪੌਣੇ 'ਚ ਕਰਵਾਈ ਸੀ ਉਦੋਂ, ਅਤੇ ਮੈਨੂੰ ਤਾਂ ਨਹੀਂ ਪਰ ਉਹ ਚਲੋ ਮੇਰੀ ਅੱਛੀ ਯਾਰੀ ਪੈ ਗਈ ਉਹਨਾਂ ਨਾਲ, ਅਤੇ ਉਹਨਾਂ ਨੂੰ ਸਾਰੀ ਟੀਮ ਨੂੰ ਕੁਲਚੇ ਛੋਲੇ ਮੈਂ, ਅਤੇ ਅੰਮ੍ਰਿਤਸਰ ਦਾ ਮਿੱਠਾ ਪਾਣ, ਉਹ ਸਾਰਾ ਕੁਝ, ਜਲੇਬੀ ਅਤੇ ਪਤੀਸਾ, ਉਹ ਸਾਰਾ ਕੁਝ ਉਹਨਾਂ ਨੂੰ ਬੜੇ ਚਾਅ ਨਾਲ ਖਵਾਇਆ ਸੀ, ਅਤੇ ਉਹਨਾਂ ਨੇ ਬਹੁਤ ਚਾਅ ਨਾਲ ਖਾਧਾ, ਅਤੇ ਅੱਜ ਤੱਕ ਵੀ ਉਹਨਾਂ ਦੇ ਜ਼ੁਬਾਨ 'ਤੇ ਉਹ ਰਸ ਹੈ, ਅਤੇ ਇਸੇ ਤਰ੍ਹਾਂ ਸਾਡੀ ਫਿਲਮ ਦਾ ਰਸ ਜਿਹੜਾ ਉਹ ਦਰਸ਼ਕਾਂ ਨੂੰ ਵੇਖਣ ਤੋਂ ਬਾਅਦ ਸਦਾ ਰਹੇਗਾ। ਕਿਹੜੀ ਕੁਝ ਜਗ੍ਹਾ ਖਾਸ ਅੱਜ ਤਾਂ ਤੁਸੀਂ ਅੰਮ੍ਰਿਤਸਰ ਜਾਂਦੇ ਹੋ, ਜਦੋਂ ਅਕਸਰ ਜਦੋਂ ਜਾਵੋ ਦਾ ਮਨ ਕਰੇ ਕੁਲਚੇ ਛੋਲੇ ਖਾਣ ਦਾ, ਤੁਸੀਂ ਉਹ ਜਗ੍ਹਾ 'ਤੇ ਜਾਂਦੇ ਹੋ?
ਉੱਥੇ ਕੁਲਚਾ ਲੈਂਡ ਹੈ, ਹੋਰ ਰਣਜੀਤ ਐਵਨਿਊ, ਹਰ ਰੈਵਨਿਊ 'ਚ ਕੋਈ ਨਾ ਕੋਈ ਵੱਖਰਾ ਵਾ, ਦਰਬਾਰ ਸਾਹਿਬ ਦੇ ਲਾਗੇ, ਬੱਸ ਸਟੈਂਡ ਦੇ ਲਾਗੇ, ਵੱਖ ਵੱਖ ਤਰ੍ਹਾਂ ਦੀਆਂ ਵੱਖ ਵੱਖ ਥਾਵਾਂ 'ਤੇ ਰੇਹੜੀਆਂ ਨੇ, ਨਿਊ ਅੰਮ੍ਰਿਤਸਰ 'ਚ ਰੇਹੜੀਆਂ ਨੇ, ਅਤੇ ਉਹ ਹਰ ਇੱਕ ਦਾ ਜਿਹੜਾ ਸਵਾਦ ਹੈ ਨਾ, ਅਸਲ 'ਚ ਸਵਾਦ ਹੈ ਉਹਦੇ ਪਾਣੀ ਦਾ, ਅਤੇ ਉਹਦਾ ਪਾਣੀ ਤੁਸੀਂ ਚੰਡੀਗੜ੍ਹ ਦੇ ਵਿੱਚ ਬਣਾ ਲਓਗੇ ਤਾਂ ਤੁਹਾਨੂੰ ਉਹ ਸਵਾਦ ਨਹੀਂ ਮਿਲੇਗਾ, ਕਿਉਂਕਿ ਉਹ ਪਾਣੀ 'ਚ ਹੀ ਹੈ। ਔਰ ਉਹ ਵਾਕਿਆ ਹੀ ਅੰਮ੍ਰਿਤਸਰ ਅਤੇ ਦਿੱਲੀ ਅਤੇ ਲਾਹੌਰ ਨੂੰ ਖਾਣ ਪੀਣ ਦਾ ਵਾਰ ਮਿਲਿਆ ਹੋਇਆ, ਅਤੇ ਜਿਹੋ ਜਿਹੇ ਜਾਂ ਦਿੱਲੀ 'ਚ ਜਾਂ ਅੰਮ੍ਰਿਤਸਰ 'ਚ ਜਾਂ ਲਾਹੌਰ 'ਚ ਜੋ ਖਾਣੇ ਖਾ ਸਕਦੇ ਹੋ ਨਾ ਤੁਸੀਂ, ਉਹੋ ਜਿਹਾ ਸਵਾਦ ਜਾਂ ਰਸ ਉਹ ਕਿਸੇ ਹੋਰ ਸ਼ਹਿਰ 'ਚੋਂ ਨਹੀਂ ਤੁਹਾਨੂੰ ਲੱਭਣਾ, ਉਹ ਪਾਣੀ ਦੀ ਕਰਾਮਾਤ ਹੈ। ਬਿਲਕੁਲ, ਜਿੱਦਾਂ ਨਾ ਤੁਹਾਡੇ ਅਸੀਂ ਕਰੈਕਟਰ ਦੀ ਗੱਲ ਕਰੀਏ ਕਿ ਤੁਹਾਡੇ ਬਹੁਤ ਸਾਰੇ ਫਿਲਮਾਂ ਵਿੱਚ ਬਹੁਤ ਜਿਹੇ ਲੋਕ ਪਸੰਦੀਦਾ ਤੁਹਾਡਾ ਕਰੈਕਟਰ ਕਰਦੇ ਆ, ਜਦੋਂ ਕੋਈ ਨੈਗੇਟਿਵ ਕਰੈਕਟਰ ਹੋਵੇ ਲੋਕ ਬਹੁਤ ਤੁਹਾਨੂੰ ਪਸੰਦ ਕਰਦੇ ਆ, ਪਰ ਜੇ ਮੈਂ ਤੁਹਾਡੇ ਤੋਂ ਅਸਲ ਤੁਹਾਡੇ ਤੋਂ ਪੁੱਛਾਂ ਕਿਹੜਾ ਤੁਹਾਡੇ ਕਰੈਕਟਰ ਆ ਜਿਹੜਾ ਤੁਹਾਡੇ ਬਹੁਤ ਨਜ਼ਦੀਕ ਆ, ਜਿਹੜਾ ਤੁਹਾਨੂੰ ਕਰਕੇ ਅੱਛਾ ਲੱਗੇ, ਜਿਹੜਾ ਤੁਸੀਂ ਹਾਲੇ ਕਰਨਾ ਚਾਹੁੰਦੇ ਹੋ ਉਹਦਾ? ਮੈਂ ਵੈਸੇ ਤਾਂ ਹਰ ਕਿਰਦਾਰ ਨੂੰ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ ਕਿ ਲੋਕ ਪਸੰਦ ਕਰਨ, ਮੇਰਾ ਇਮੋਸ਼ਨਸ ਦੇ ਨਾਲ ਜਿਹੜਾ ਇਮੋਸ਼ਨਲੀ ਜੁੜਿਆ ਹੋਵੇ ਨਾ ਕਿਸੇ ਵੀ ਚੀਜ਼ ਨਾਲ, ਮੈਂ ਐਕਚੁਲੀ ਇਮੋਸ਼ਨਸ ਪਸੰਦ ਕਰਦਾ। ਵੈਸੇ ਜਾਂ ਫਿਰ ਇੱਕ ਆਪਣੇ ਕਿਰਦਾਰ ਹੁੰਦੇ ਸੀ ਉਤਪਲ ਦੱਤ ਜੀ, ਉਤਪਲ ਦੱਤ ਜੀ ਸਵਿੱਚ ਔਨ ਸਵਿੱਚ ਔਫ ਐਕਟਰ ਸੀ, ਉਹ ਮਤਲਬ ਹੁਣੇ ਹੱਸ ਰਹੇ ਹੁਣੇ ਰੋ ਰਹੇ ਆ, ਅਤੇ ਉਹ ਬੰਦਾ ਜੱਜ ਨਹੀਂ ਸੀ ਕਰ ਸਕਦਾ, ਅਤੇ ਜਿਸ ਤਰ੍ਹਾਂ ਤੁਸੀਂ ਅਮੋਲ ਪਾਲੇਕਰ ਜੀ ਦੀਆਂ ਫਿਲਮਾਂ ਵੇਖੀਆਂ ਉਹਨਾਂ ਦੇ ਨਾਲ ਉਹ ਜ਼ਿਆਦਾਤਰ ਰੋਂਦੇ ਸੀ, ਅਤੇ ਮੈਂ ਉਹੋ ਜਿਹੇ ਕਿਰਦਾਰ ਜ਼ਿਆਦਾ ਕਰਨਾ ਚਾਹੁੰਦਾ, ਜਿਹੜੇ ਬਾਅਦ 'ਚ ਪਰੇਸ਼ ਰਾਵਲ ਜੀ ਨੇ ਵੀ ਕੀਤੇ, ਓਮਪੁਰੀ ਸਾਹਿਬ ਵੀ ਕਈ ਵਾਰੀ ਉਹਨਾਂ ਨੇ ਪਲੇਅ ਕੀਤੇ, ਅਤੇ ਮੈਨੂੰ ਉਸ ਤਰ੍ਹਾਂ ਦੀ ਬੀਟ ਪਸੰਦ ਆ ਕਿ ਮੈਂ ਇਹੋ ਜਿਹੇ ਕੰਮ ਕਰਾਂ। ਮੈਡਮ ਸਾਹਿਬ, ਕਿਹੜੀ ਤੁਹਾਡੀ ਬਹੁਤ ਸਾਰੀਆਂ ਤੁਸੀਂ ਫਿਲਮਾਂ ਕੀਤੀਆਂ ਨੇ, ਕਿਹੜੀ ਬਹੁਤ ਨਜ਼ਦੀਕ ਰਹਿੰਦੀ ਹੈ ਦਿਲ ਦੇ ਫਿਲਮ, ਜਿਹਨੂੰ ਤੁਸੀਂ ਅੱਜ ਵੀ ਤੁਸੀਂ ਕਹਿੰਦੇ ਹੋ ਵਾਰ ਵਾਰ ਵੇਖਣਾ, ਚਾਹੇ ਆਪਣੀ ਹੋਵੇ ਚਾਹੇ ਜੀ ਤੁਸੀਂ ਕੰਮ ਨਾ ਕੀਤਾ ਹੋਵੇ, ਪਰ ਤੁਸੀਂ ਜਿਹਨੂੰ ਜਦੋਂ ਕਦੇ ਮਨ ਕਰੇ ਇਕੱਲੇ ਬੈਠੋ ਵੀ ਨਹੀਂ ਯਾਰ ਉਹ ਫਿਲਮ ਵੇਖੀ। ਨਹੀਂ, ਉਹਨਾਂ ਫਿਲਮਾਂ 'ਚ ਅੰਨੇ ਘੋੜੇ ਦਾ ਦਾਨ ਵੀ ਆ, ਪੰਜਾਬ 84 ਵੀ ਆ, ਹੋਰ ਮੁੰਨਾ ਬਾਈ MBBS ਵੀ ਆ, ਇਹ ਸਾਰੀਆਂ ਸਿਖਾਉਣ ਵਾਲੀਆਂ ਫਿਲਮਾਂ ਨੇ, ਔਰ ਸੰਜੂ ਫਿਲਮ ਜਿਹੜੀ ਆ ਉਹਦੇ 'ਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਜ਼ਿੰਦਗੀ ਦੀਆਂ ਉਹ ਦੱਸੀਆਂ ਨੇ। ਅੰਗਰੇਜ਼ੀ ਫਿਲਮਾਂ ਨੇ ਕੁਝ, ਇੱਕ ਪਾਕਿਸਤਾਨੀ ਫਿਲਮ ਹੈ ਖੁਦਾ ਕੇ ਲੀਏ, ਇਹ ਸਾਰੀਆਂ ਫਿਲਮਾਂ ਬਹੁਤ ਜ਼ਿੰਦਗੀ ਦੇ ਨੇੜੇ ਨੇ, ਅਤੇ ਮੈਨੂੰ ਇਰਾਨੀ ਸਿਨੇਮਾ ਖੁਦ ਬਹੁਤ ਪਸੰਦ ਹੈ, ਔਰ ਕੁਝ ਔਸਕਰ ਅਵਾਰਡ ਜਿਸ ਤਰ੍ਹਾਂ ਫੋਰੈਸਟ ਗੰਪ ਹੈ ਉਹ ਵੀ ਫਿਲਮ ਬਹੁਤ ਸੋਹਣੀ ਹੈ, ਪ੍ਰੈਟੀ ਵੂਮਨ, ਬਹੁਤ ਸਾਰੀਆਂ ਚੰਗੀਆਂ ਫਿਲਮਾਂ ਨੇ ਜਿਹੜੀਆਂ ਮੈਂ ਵੇਖਣਾ ਚਾਹੁੰਦਾ। ਕਈ ਵਾਰੀ ਖੁਸ਼ ਹੋਣ ਲਈ ਜੈਕੀ ਚੈਨ ਦੀਆਂ ਐਕਸ਼ਨ ਲਈ, ਬਸਟਰ ਕੀਟਨ ਦੀਆਂ, ਚਾਰਲੀ ਦੀਆਂ, ਹਾਂ ਲੋਰਲ ਹਾਰਡੀ ਦੀਆਂ, ਇਹ ਮੈਂ ਬੱਚਿਆਂ ਨੂੰ ਵੀ ਨਾਲ ਵਿਖਾਉਂਦਾ, ਕਿਉਂਕਿ ਵੇਖੋ ਜ਼ਿੰਦਗੀ ਕੀ ਹੈ, ਕਿੰਨਾ ਕਿੰਨਾ ਪੜਾਵਾਂ 'ਚੋਂ ਨਿਕਲਣਾ ਪੈਂਦਾ ਆਦਮੀ ਨੂੰ, ਅਤੇ ਕੀ ਕਰਨਾ ਪੈਂਦਾ ਇੱਕ ਐਕਟਰ ਨੂੰ। ਸੋ ਇਹ ਮੇਰੀਆਂ ਪਸੰਦੀਦਾ ਨੇ ਮੈਂ ਜਿਹੜੀਆਂ ਵੇਖਦਾ। ਬਿਲਕੁਲ, ਜਿੱਦਾਂ ਤੁਸੀਂ ਪੜਾਵਾਂ ਦੀ ਗੱਲ ਕੀਤੀ ਹੈ ਕਿ ਤੁਸੀਂ ਬਹੁਤ ਸਟਰਗਲ ਕਰਕੇ ਇਸ ਲਾਈਨ ਦੇ ਵਿੱਚ ਆਏ ਹੋ, ਕਿ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਥੋੜ੍ਹਾ ਸੌਖਾ ਹੋ ਗਿਆ, ਕਿਉਂਕਿ ਆਪਾਂ ਪਲੇਟਫਾਰਮ ਕਾਫੀ ਨੇ ਰੀਲਾਂ ਦੇ ਜ਼ਰੀਏ, ਇੰਸਟਾ ਦੇ ਜ਼ਰੀਏ, ਤਾਂ ਤੁਸੀਂ ਅੱਜ ਉਸ ਸਟਰਗਲ ਟਾਈਮ ਨੂੰ ਕਿਵੇਂ ਯਾਦ ਕਰਦੇ ਹੋ? ਉਹ ਜਿਹੜੀ ਚੀਜ਼ ਬੀਤ ਜਾਏ ਜਿਹਦੇ ਕੋਲੋਂ ਲੰਘੇ ਹੋਈਏ ਉਹਦਾ ਸਵਾਦ ਹੀ ਹੁੰਦਾ, ਉਹਦੀ ਖੁਸ਼ਬੂ ਆਉਂਦੀ ਆ, ਉਦੋਂ ਜ਼ਰੂਰ ਹਾਰਡ ਲੱਗਦੀ ਆ ਕਿ ਯਾਰ ਆਹ ਦੌਰ ਮੇਰੇ 'ਤੇ ਲੰਘ ਰਿਹਾ, ਆਹ ਦੌਰ ਲੰਘ ਰਿਹਾ, ਪਰ ਉਹ ਕਹਿੰਦੇ ਨੇ ਨਾ ਕਿ ਜੇ ਚੰਗੇ ਦਿਨ ਨਹੀਂ ਰਹਿੰਦੇ ਤਾਂ ਮਾੜੇ ਵੀ ਨਹੀਂ ਰਹਿੰਦੇ, ਪਰ ਉਹ ਕਿ ਇੱਕ ਹੋਰ ਵੀ ਗੱਲ ਹੈ ਕਿ ਇਲਾਚੀ ਜਿਤਨਾ ਪੀਸੋਗੇ ਉਤਨੀ ਖੁਸ਼ਬੂ ਆਏਗੀ, ਅਤੇ ਉਹ ਜਿੰਨਾ ਅਸੀਂ ਆਪਣੇ ਆਪ ਨੂੰ ਪੀਸਾਂਗੇ ਇਹ ਸਰੀਰ ਨਾਲ ਵੀ ਇਸੇ ਤਰ੍ਹਾਂ ਕਿ ਜਿੰਨਾ ਇਸ ਨੂੰ ਵਰਤ ਲਓਗੇ ਓਨਾ ਹੀ ਕੰਮ ਦਏਗਾ, ਜਦੋਂ ਤੁਸੀਂ ਬੈਠ ਕੇ ਖਾ ਕੇ ਬੈਠ ਗਏ ਸੌਂਗੇ ਤਾਂ ਇੰਨੇ ਉਸੇ ਤਰ੍ਹਾਂ ਹੀ ਤਕਲੀਫਾਂ ਦੇਣੀਆਂ, ਰੋਜ਼ ਸਵੇਰੇ ਉੱਠਦਿਆਂ ਮੇਰਾ ਗੋਡਾ ਪੀੜ, ਕਮਰ ਦਰਦ, ਸਿਰ ਪੀੜ, ਉਹ ਨਹੀਂ, ਅਤੇ ਇਸ ਕਰਕੇ ਇਹ ਜਿਹੜੇ ਸਟਰਗਲ ਹੈ ਨਾ ਓਨਾ ਹੀ ਆਨੰਦ ਦਿੰਦੀ ਹੈ ਜਿੰਨਾ ਤੁਸੀਂ ਆਪਣੇ ਆਪ ਨੂੰ ਵਰਤਦੇ ਹੋ, ਤੁਹਾਨੂੰ ਲਿਆਕਤ ਆਉਂਦੀ ਹੈ, ਵੱਖ ਵੱਖ ਲੋਕਾਂ ਨਾਲ ਮਿਲ ਕੇ ਤਜ਼ਰਬਾ ਆਉਂਦਾ, ਇੱਕ ਚੰਗਾ ਮਿਲਦਾ, ਇੱਕ ਬੁਰਾ ਮਿਲਦਾ, ਇੱਕ ਕਮੀਨਾ ਮਿਲਦਾ, ਇੱਕ ਖੁਸ਼ ਰਹਿਣ ਵਾਲਾ ਮਿਲਦਾ, ਇੱਕ ਖੁਸ਼ ਦਿਲ ਮਿਲਦਾ, ਇੱਕ ਜਾਂਬਾਜ਼ ਮਿਲਦਾ, ਉਹ ਸਾਰੇ ਕਿਰਦਾਰ ਨਾਲ ਨਾਲ ਤੁਸੀਂ ਜੇ ਆਬਜ਼ਰਵੇਸ਼ਨ ਰੱਖਦੇ ਹੋ, ਐਕਟਰ ਦਾ ਪਹਿਲਾ ਕੰਮ ਹੈ ਆਬਜ਼ਰਵੇਸ਼ਨ ਰੱਖਣੀ ਵੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਬਰੀਕੀ ਨਾਲ ਨੋਟ ਕਰਨਾ ਕਿ ਕੌਣ ਕਿਸ ਤਰ੍ਹਾਂ ਦਾ, ਅਤੇ ਇੱਕ ਸਾਈਕੋਲੋਜਿਸਟ ਬਣ ਜਾਂਦਾ ਇੱਕ ਜਿਹੜਾ ਐਕਟਰ ਹੁੰਦਾ, ਅਤੇ ਸਾਈਕੋਲੋਜਿਸਟ ਬਣ ਕੇ ਹਰ ਚੀਜ਼ ਨੂੰ ਜ਼ਿੰਦਗੀ ਨੂੰ ਵਾਚ ਕਰਨਾ ਚਾਹੀਦਾ। ਸੋ ਉਹ ਬੜੇ ਵਧੀਆ ਤਜ਼ਰਬੇ ਨੇ, ਹੁਣ ਜਿਹਨੂੰ ਅੱਜ ਦੇ ਤੁਹਾਨੂੰ ਸੁਣ ਕੇ ਜਾਂ ਯਾਦ ਕਰਕੇ ਤੁਹਾਨੂੰ ਸਵਾਦ ਆਉਂਦਾ ਵੀ ਉਹ ਯਾਰ ਉਹ ਮਿਹਨਤ ਕਰਦੇ ਸੀ ਅੱਜ ਉਹ ਮੁਕਾਮ ਹਾਸਲ ਕਰ ਲਿਆ, ਜਾਂ ਉਦੋਂ ਸੁਖਨਾ ਸੀ ਜੀ ਤੁਹਾਨੂੰ ਮਿਲਣ ਦਾ, ਜੋ ਉਹਨਾਂ ਦੇ ਨਾਲ ਬਹਿਨੇ ਉੱਠਦੇ ਹੋ? ਨਹੀਂ, ਉਹ ਸਾਰੀਆਂ ਚੀਜ਼ਾਂ ਮੈਂ ਤਕਰੀਬਨ ਅਮਿਤਾਭ ਜੀ, ਸੰਜੇ ਦੱਤ, ਸ਼ਾਹਰੁਖ ਸਾਹਿਬ ਔਰ ਆਪਣੇ ਪ੍ਰਕਾਸ਼ ਰਾਜ ਜੀ, ਸਾਰੇ ਵੱਡੇ ਵੱਡੇ ਸਾਊਥ ਦੇ ਜਿਹੜੇ ਐਕਟਰ, ਗਣੇਸ਼ ਜੀ ਉਹਨਾਂ ਦੇ ਐਕਸ਼ਨ ਡਾਇਰੈਕਟਰ ਨੇ, ਸ਼ੰਕਰ ਜੀ ਜਿਹੜੇ ਫਿਲਮ ਡਾਇਰੈਕਟਰ ਨੇ, ਉਹਨਾਂ ਸਾਰਿਆਂ ਨਾਲ ਕੰਮ ਕੀਤਾ ਵਾ, ਕ੍ਰਿਸ਼ਮਾ ਕਪੂਰ, ਕਰੀਨਾ ਜੀ ਨਾਲ, ਤੁਸ਼ਾਰ ਨਾਲ, ਕਾਫੀ ਸਾਰਿਆਂ ਨਾਲ, ਅਤੇ ਉਹ ਸਾਰੀਆਂ ਚੰਗੀਆਂ ਯਾਦਾਂ ਨੇ, ਚੰਗੇ ਲੋਕ ਨੇ, ਔਰ ਬੰਬੇ 'ਚ ਬਹੁਤ ਸਾਰੇ ਮੇਰੇ ਮਿੱਤਰ ਨੇ, ਨਵਾਜ਼ ਅਤੇ ਮੈਂ ਅਸੀਂ ਇਕੱਠਿਆਂ ਪਲੇਅ ਵੀ ਕੀਤਾ ਹੋਇਆ ਬੰਬੇ ਜੰਗਲ 'ਚ, ਅਸੀਂ ਸਾਰੇ ਸਾਂ, ਮੈਂ, ਰਾਜਪਾਲ ਯਾਦਵ, ਵਿਜੇ ਰਾਜ, ਨਵਾਜ਼ ਸਦੀਕੀ, ਅਤੇ ਇਕੱਠੇ ਅਸੀਂ ਇੱਕ ਉਹ ਪੂਰਾ ਮਹੀਨਾ ਜੰਗਲ 'ਚ ਹੀ ਰਹੇ ਹਾਂ ਇੱਕ ਕੈਂਪ ਦੇ ਵਿੱਚ,
ਤੇ ਉਹ ਸਾਰੇ ਚੰਗੀਆਂ ਯਾਦਾਂ ਨੇ। ਪ੍ਰਿਥਵੀ 'ਚ ਸਾਡਾ ਸ਼ੋਅ ਸੀ ਨਵਾਜ਼ ਦੇ ਨਾਲ, ਤੇ ਉਹ ਅੱਜ ਵੀ ਫੋਨ ਫਾਨ 'ਤੇ ਚੰਗੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਬਹੁਤ ਚੰਗੇ ਪਲ ਨੇ ਜੀ। ਸੋ ਜਾਂਦੇ ਜਾਂਦੇ ਕੀ ਮੈਸੇਜ ਲਾਉਂਗੇ ਕੁਲਚੇ ਛੋਲੇ ਬਾਰੇ? ਕੁਲਚੇ ਛੋਲੇ ਜ਼ਰੂਰ ਵੇਖਣ ਆਉਣਾ ਜੀ, ਇਹਦਾ ਰਸ ਮੈਂ ਯਕੀਨਨ ਕਹਿ ਸਕਦਾ ਕਿ ਤੁਸੀਂ ਨਹੀਂ ਭੁੱਲੋਗੇ। ਜਿਸ ਤਰ੍ਹਾਂ ਦੀਆਂ ਹੁਣ ਪੰਜਾਬੀ ਫਿਲਮਾਂ ਆ ਰਹੀਆਂ ਨੇ ਥੋੜ੍ਹੀ ਜਿਹੀਆਂ, ਉਹਨਾਂ ਤੋਂ ਹਟ ਕੇ ਆ, ਪਰ ਇਹਦੇ 'ਚ ਵੀ ਉਨੀ ਮਿਹਨਤ ਕੀਤੀ ਗਈ ਆ। ਸੋ ਮੈਂ ਚਾਹੁੰਦਾ ਕਿ ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਵੇਖਣ ਆਉਣਾ, ਔਰ ਇਹ ਕੁਲਚੇ ਛੋਲੇ ਜਿਹੜਾ ਸਵਾਦ ਤੁਸੀਂ ਰੇਹੜੀਆਂ ਤੋਂ ਮਿਲਦਾ ਹੈ ਜਾਂ ਦੁਕਾਨਾਂ ਤੋਂ ਮਿਲਦਾ ਕੁਲਚੇ ਛੋਲਿਆਂ ਦਾ, ਇਹਦੀ ਖੁਸ਼ਬੂ ਤੁਹਾਨੂੰ ਸਿਨਮੇ ਦੇ ਅੰਦਰ ਮਿਲੇਗੀ, ਔਰ ਤੁਸੀਂ ਦਿਲਾਂ 'ਚੋਂ ਲੈ ਕੇ ਜਾਓਗੇ ਅਤੇ ਔਰ ਮੈਨੂੰ ਯਕੀਨ ਹੈ ਕਿ ਤੁਸੀਂ ਫੁੱਲੇ ਨਹੀਂ ਸਮਾਓਗੇ ਅਤੇ ਸਾਡੇ ਡਾਇਰੈਕਟਰ ਨੂੰ, ਸਾਡੀ ਟੀਮ ਦੀ ਮਿਹਨਤ ਨੂੰ ਜ਼ਰੂਰ ਦਾਦ ਦਿਓਗੇ। ਸੋ ਕਹਿ ਸਕਦੇ ਹਾਂ ਕਿ ਇੱਕ ਕਮਾਲ ਦੀ ਫਿਲਮ ਹੈ ਬਹੁਤ, ਜਿੱਦਾਂ ਕਿ ਮੈਂ ਕਿਹਾ ਜੀ, ਇੱਕ ਸਵਾਦਿਸ਼ਟ ਅਤੇ ਕਰਾਰੀ ਫਿਲਮ ਹੋਏਗੀ ਕੁਲਚੇ ਛੋਲੇ, ਪਰ ਇਹ ਕੁਲਚੇ ਛੋਲੇ ਤੁਹਾਨੂੰ ਰੇਹੜੀਆਂ ਤੋਂ ਨਹੀਂ, ਇਹ ਕੁਲਚੇ ਛੋਲੇ ਤੁਹਾਨੂੰ ਮਿਲਣਗੇ ਸਿਨੇਮਾ ਘਰਾਂ ਤੋਂ, ਉਹ ਵੀ 11 ਨਵੰਬਰ ਨੂੰ। ਤੁਸੀਂ ਟਿਕਟ ਲੈਣੀ ਆ ਅਤੇ ਟਿਕਟ ਦੇ ਜ਼ਰੀਏ ਤੁਹਾਨੂੰ ਕੁਲਚੇ ਛੋਲਿਆਂ ਦਾ ਅਸਲ ਜਿਹੜਾ ਸਵਾਦ ਆ ਉਹ ਸਿਨੇਮਿਆਂ ਦੇ ਵਿੱਚ ਜਾ ਕੇ ਮਿਲੂਗਾ।